ਚੱਲ ਚੰਗਾ ਮਾਂ, ਮੈਂ ਜਾਂਦੀ ਹਾਂ ਕੰਮ ਤੇ, ਪਹਿਲੀ ਬਹੁਤ ਲੇਟ ਹੋ ਗਈ ਅੱਜ ਤਾਂ। ਚੱਲ ਪੁੱਤ, ਲੇਟ ਤਾਂ ਤੂੰ ਹੋ ਹੀ ਗਈ, ਹੁਣ ਮੇਰੇ ਵਾਸਤੇ ਘੁੱਟ ਕੇ ਚਾਹ ਵੀ ਬਣਾ ਦਿੱਤੀ ਏ। ਲੈ ਮਾਂ, ਜਦੋਂ ਮੈਂ ਆਪਦੇ ਵਾਸਤੇ ਚਾਹ ਧਰੀ ਸੀ, ਤੈਨੂੰ ਪੁੱਛਿਆ ਤਾਂ ਸੀ ਵੀ ਬਣਾਉਂਦਾ ਤੇਰੇ ਵਾਸਤੇ ਚਾਹ, ਉਦੋਂ ਤਾਂ ਕਹਿੰਦੀ ਮੈਂ ਚਾਹ ਪੀਣੀ ਨਹੀਂ ਹੈਗੀ, ਹੁਣ ਕਹਿੰਦੀ ਚਾਹ ਬਣਾ ਦੇ। ਨਾਲੇ ਤੂੰ ਮੈਨੂੰ ਆਪ ਹੀ ਕਹਿੰਦੀ ਸੀ ਨਾ ਵੀ ਡਾਕਟਰ ਨੇ ਮੈਨੂੰ ਚਾਹ ਬੰਦ ਕਰੀ ਆ ਤੇ ਜਾ ਬੰਦ ਆ, ਹੁਣ ਕੀ ਹੋ ਗਿਆ? ਉਹ ਤਾਂ ਪੁੱਤ ਮੈਨੂੰ ਪਤਾ ਹੈ ਵੀ ਮੇਰੀ ਚਾਹ ਬੰਦ ਕੀਤੀ ਹੈ ਡਾਕਟਰ ਨੇ, ਪਰ ਔੜਕਾ ਜਿਹਾ ਤਾਂ ਆਉਂਦਾ, ਤੂੰ ਐਂ ਕਰ ਮੇਰੀ ਧੀ ਬਣ ਕੇ ਮਿੱਠਾ ਪੱਤੀ ਘੱਟ ਪਾ ਕੇ ਬਣਾ ਦੇ ਚਾਹ, ਕਿੱਥੇ ਸਰਦਾ ਪੁੱਤ, ਸਰਦਾ ਨਹੀਂ ਚਾਹ ਬਿਨਾ। ਕੀ ਕਿਹਾ ਮਾਂ, ਸਰਦਾ ਨਹੀਂ ਹੈਗਾ? ਭਈ ਹੁਣ ਤਾਂ ਸਾਰਨਾ ਪਊਗਾ ਚਾਹ ਬਿਨਾ, ਬਾਅਦ ਵਿੱਚ ਫਿਰ ਔਖੀ ਹੁੰਦੀ ਆ, ਫਿਰ ਕਹਿੰਦੀ ਆ ਹਾਏ ਮੇਰੇ ਤਾਂ ਤੇਜ਼ਾਬ ਵੱਧ ਗਿਆ, ਮੈਨੂੰ ਆਹ ਹੋ ਗਿਆ, ਮੈਨੂੰ ਵਾਹ ਹੋ ਗਿਆ, ਫਿਰ ਔਖੀ ਹੁੰਦੀ ਰਹਿੰਦੀ ਆ, ਹੁਣ ਨਹੀਂ ਚਾਹ ਮਿਲਦੀ। ਨਾਲੇ ਬੇਬੇ ਤੂੰ ਗੱਲਾਂ ਚਲਾ ਕੇ ਖੜ ਗਈ ਮੈਨੂੰ, ਹੁਣ ਜਾਣ ਦੇ ਮੈਨੂੰ, ਲੇਟ ਹੋ ਰਹੀ ਆ ਮੈਂ, ਲੇਟ ਹੋ ਗਈ ਨਾ ਬੱਸ ਵੀ ਨਹੀਂ ਮਿਲਣੀ ਫਿਰ ਮੈਨੂੰ ਅੱਗੋਂ। ਚੰਗਾ ਜਾਨੀ ਆ ਮੈਂ। ਪੁੱਤ ਸਹਿਲ ਜਾ, ਡਾਕਟਰ ਨੂੰ ਕਹਿ ਜੀ ਮੇਰਾ ਨਾ ਬੀਪੀ ਘਟਿਆ ਪਿਆ, ਚੈੱਕ ਕਰ ਜੂਗਾ। ਚੱਲ ਚੰਗਾ ਮਾਂ, ਜਾਂਦੀ ਜਾਂਦੀ ਕਹਿ ਜੂੰਗੀ ਮੈਂ। ਚੰਗਾ, ਧਿਆਨ ਰੱਖੀ ਪਿੱਛੇ ਆਉਂਦਾ। ਚੰਗਾ ਪੁੱਤ, ਚੰਗੀ ਆ ਵਿਚਾਰੀ, ਮੇਰੀ ਧੀ ਸਾਰੀ ਜ਼ਿੰਮੇਵਾਰੀ ਆਪਦੇ ਸਿਰ ਤੇ ਲਈ ਫਿਰਦੀ ਆ। ਕਿੰਨਾ ਟਾਈਮ ਹੋ ਗਿਆ ਯਾਰ, ਹਾਲ ਤੱਕ ਆਈ ਨਹੀਂ ਹੈਗਾ ਪਤੰਦਰ। ਹਾਏ, ਕੁੜੀ 'ਚ ਕਿੰਨੀ ਸਾਦਗੀ ਆ, ਕਿੰਨਾ ਸੋਹਣਾ ਚਿਹਰਾ, ਅੱਖਾਂ 'ਤੇ ਉਹਦੀਆਂ ਬਸ ਜਮ੍ਹਾਂ ਜਾਣੇ ਕਰਦੀਆਂ ਨੇ ਇਸੇ ਸਿਰ 'ਤੇ ਚੁੰਨੀ। ਲੱਗਦਾ ਰੱਬ ਨੇ ਇਹਨੂੰ ਵਿਹਲੇ ਵਿੱਚ ਹੀ ਬਣਾਇਆ ਹੋਣਾ। ਸੱਚੀ ਅੱਜ ਤਾਂ ਇਹ ਲੱਗਦਾ ਜਿਵੇਂ ਪੂਰਨਮਾਸੀ ਦਾ ਚੰਨ ਧਰਤੀ 'ਤੇ ਆ ਗਿਆ ਹੋਵੇ। ਪਰ ਇੱਕ ਗੱਲ ਆ, ਜਿਹਦੇ ਵੀ ਕਰਮਾਂ 'ਚ ਆਊਗੀ ਨਾ ਉਹ ਭਾਗਾਂ ਵਾਲੀ ਹੋਊ। ਜੀ ਤੁਸੀਂ ਉਰੇ ਕਿੰਨੇ ਕੁ ਟਾਈਮ ਦੇ ਖੜੇ ਹੋ? ਮੈਨੂੰ ਤਾਂ 5-10 ਮਿੰਟ ਹੀ ਹੋਏ ਜੀ, ਦੱਸੋ ਕੰਮ ਸੀ ਕੋਈ? ਮੈਂ ਤਾਂ ਐਂ ਪੁੱਛਦੀ ਸੀ ਵੀ ਸੰਗਰੂਰ ਵਾਲੀ ਬੱਸ ਲੰਘ ਗਈ ਜੀ। ਆ ਥੋੜ੍ਹਾ ਟਾਈਮ ਹੀ ਹੋਇਆ ਜੀ ਆ ਬੱਸ ਲੰਘੀ ਨੂੰ, ਵੈਸੇ ਟਾਈਮ ਹੋ ਹੀ ਪਿਆ, ਦੂਜੀ ਬੱਸ ਨਹੀਂ ਵੀ ਆਉਣ ਵਾਲੀ ਆ। ਵੈਸੇ ਮਾਫ਼ ਕਰਨਾ ਜੀ, ਤੁਸੀਂ ਸੰਗਰੂਰ ਕੋਈ ਕੰਮ ਕਰਦੇ? ਹਾਂਜੀ, ਸੰਗਰੂਰ ਮੈਂ ਕੱਪੜੇ ਵਾਲੀ ਦੁਕਾਨ 'ਤੇ ਲੱਗੀ ਹੋਈ ਹਾਂ, ਬਸ ਲੇਟ ਹੋ ਰਹੀ ਸੀ ਤਾਂ ਹੀ ਕਹਿੰਦੀ ਸੀ ਵੀ ਆ ਜਾਏ ਬੱਸ 'ਤੇ ਜਾਵਾਂ ਛੇਤੀ। ਹਾਂਜੀ ਹਾਂਜੀ, ਬਸ ਆਉਣ ਵਾਲੀ ਹੈ, ਬਸ ਤੁਸੀਂ ਥੋੜ੍ਹਾ ਟਾਈਮ ਵੇਟ ਕਰ ਲਓ ਜੀ। ਠੀਕ ਹੈ ਜੀ। ਵੈਸੇ ਤੁਸੀਂ ਵੀ ਸੰਗਰੂਰ ਹੀ ਜਾਣਾ? ਨਹੀਂ, ਮੈਂ ਸੰਗਰੂਰ ਨਹੀਂ ਜਾਣਾ ਸੀਗਾ, ਅਸਲ ਦੇ ਵਿੱਚ ਨਾ ਮੈਂ ਆਪਣੇ ਦੋਸਤ ਦਾ ਵੇਟ ਕਰ ਰਿਹਾ ਸੀ ਜੀ। ਅੱਛਾ ਜੀ। ਮੰਮੀ ਮੰਮੀ ਲੈ, ਸੁਣਦੀ ਨਹੀਂ ਪਈ, ਮੈਨੂੰ ਐਂ ਲੱਗਦਾ ਕਿ ਸਾਡੀ ਗੁਆਂਢੀ 'ਤੇ ਗਈ ਹੋਣੀ ਆ, ਗੱਲਾਂ ਮਾਰ। ਚੱਲ ਛੱਡ ਪਰਾ, ਆ ਜਾਣੀ ਆ। ਹਾਂ ਪੁੱਤ, ਮੈਂ ਕਿੱਧਰ ਜਾਣਾ, ਮੈਂ ਇੱਥੇ ਸੀ, ਆ ਦੋ ਕੁ ਕੰਮ ਜੇ ਸੀ, ਮਹਾਂ ਚੱਲ ਕਰ ਦਿੰਦੀ ਹਾਂ, ਸਾਂਭ ਦਿੰਦੀ ਹਾਂ। ਚੱਲ ਕੰਮ ਬਾਅਦ 'ਚੋਂ ਕਰੀ, ਪਹਿਲਾਂ ਇੱਥੇ ਆ ਕੇ ਬੈਠ ਬੈਠ ਇੱਥੇ ਆ ਕੇ।
ਆ ਮੈਂ ਤੇਰੇ ਵਾਸਤੇ ਸੰਤਰੇ ਲੈ ਕੇ ਆਈ ਸੀਗੀ, ਤੂੰ ਕਹਿੰਦੀ ਸੀ ਨਾ ਤੇਜ਼ਾਬ ਦਾ ਬੰਦਾ ਇਹਦੇ ਨਾਲ ਠੀਕ ਹੋ ਜੂਗਾ। ਉਹ ਪੁੱਤ ਤੂੰ ਇੰਨੇ ਪੈਸੇ ਨਾ ਲਾਇਆ ਕਰ, ਜੋੜ ਲੈ 4 ਰੁਪਏ, ਨਾਲੇ ਤੈਨੂੰ ਆ ਮੈਂ ਕਿਹਾ ਸੀ ਵੀ ਲੈ ਕੇ ਆਈ। ਲੈ ਦੱਸ ਮਾਂ, ਜੇ ਤੈਂ ਮੈਨੂੰ ਕੁਛ ਲਿਆਉਣ ਨੂੰ ਨਹੀਂ ਕਿਹਾ, ਪਰ ਮੈਨੂੰ ਤਾਂ ਪਤਾ ਮੈਂ ਆਪਦੀ ਮਾਂ ਵਾਸਤੇ ਕੁਛ ਲੈ ਕੇ ਆਣਾ। ਨਾਲੇ ਮਾਂ ਮੈਂ ਪੈਸੇ ਜੋੜ ਕੇ ਕਰਨੇ ਵੀ ਕੀ ਨੇ? ਕੀ ਕਰਨੇ ਆ ਪੁੱਤ, ਤੈਨੂੰ ਨਹੀਂ ਪਤਾ ਪੈਸੇ ਦਾ ਪੁੱਤ ਬਹੁਤ ਕੁਛ ਕਰਨਾ। ਤੇਰਾ ਵਿਆਹ ਨਹੀਂ ਕਰਨਾ, ਉਦੋਂ ਤਾਂ ਆਪਾਂ ਨੂੰ ਲੋੜ ਹੀ ਆ ਪੈਸਿਆਂ ਦੀ। ਵਿਆਹ ਧੀਏ ਕੀ ਸੋਚਣ ਲੱਗ ਗਈ? ਸੋਚਣਾ ਕੀ ਆ ਮਾਂ, ਮੈਂ ਨਹੀਂ ਵਿਆਹ ਕਰਾਉਣਾ। ਪੁੱਤ ਵਿਆਹ ਕਿਉਂ ਨਹੀਂ ਕਰਾਉਣਾ? ਵਿਆਹ ਤਾਂ ਕਰਾਉਣਾ ਪਊਗਾ, ਨਾਲੇ ਮੇਰਾ ਕੀ ਪਤਾ, ਮੈਂ ਅੱਜ ਹੈਗੀ ਹਾਂ, ਕੱਲ੍ਹ ਨੂੰ ਮਾਲਕ ਕਰੀਓ ਸੱਦਾ ਆ ਗਿਆ, ਮੈਂ ਉੱਠ ਗਈ ਇਸ ਦੁਨੀਆ ਤੋਂ, ਫਿਰ ਤੇਰਾ ਇੱਥੇ ਕੌਣ ਹੈ ਮੇਰੇ ਤੋਂ ਬਿਨਾਂ? ਐਂ ਨਾ ਤੂੰ ਕਰ ਪੁੱਤ, ਹਿੰਡ ਨਹੀਂ ਫੜੀ ਦੀ ਹੁੰਦੀ, ਸਿਆਣਿਆਂ ਦੀ ਮੰਨ ਲਈ ਹੁੰਦੀ ਹੈ, ਕੰਗਲੀ ਨਾ ਪਾਉਂਦੀ ਹੈ। ਮਾਂ ਕੀ ਕਹਿ ਰਹੀ ਹੈ, ਮੈਂ ਤੇਰੀ ਨਹੀਂ ਮੰਨੀ, ਹੁਣ ਤੱਕ ਤੇਰੀ ਹੀ ਮੰਨਦੀ ਆ ਰਹੀ ਹਾਂ। ਮਾਂ ਕਿਹਦੇ ਨਾਲ ਵੀ ਮੇਰਾ ਵਿਆਹ ਹੋਇਆ ਨਾ, ਉਹ ਵਿਚਾਰੇ ਦੁਨੀਆਂ 'ਤੇ ਨਹੀਂ ਰਿਹਾ, ਅਤੇ ਲੋਕ ਬਾਅਦ 'ਚ ਮੈਨੂੰ ਤਾਨੇ ਦਿੰਦੇ ਨੇ, ਕੀ ਕਹਿੰਦੇ ਨੇ, ਬੰਦੇ ਖਾਣੀ ਹੈ। ਬਸ ਮਾਂ ਮੈਂ ਹੋਰ ਲੋਕਾਂ ਤੋਂ ਕਹਾਣਾ ਨਹੀਂ ਚਾਹੁੰਦੀ ਇਹ, ਪਤਾ ਨਹੀਂ ਮਾਂ ਮੇਰੀ ਕਿਸਮਤ ਮਾੜੀ ਆ ਜਾਂ ਫਿਰ ਉਹਨਾਂ ਦੀ, ਮੈਨੂੰ ਤਾਂ ਲੱਗਦਾ ਮੇਰੀ ਕਿਸਮਤ ਮਾੜੀ ਆ, ਤਾਂ ਹੀ ਤਾਂ ਜਿਹਦੇ ਨਾਲ ਵੀ ਮੇਰਾ ਵਿਆਹ ਹੁੰਦਾ ਉਹ ਵਿਚਾਰਾ ਇਹ ਦੁਨੀਆਂ ਤੋਂ ਹੀ ਚਲਾ ਜਾਂਦਾ। ਬਸ ਮਾਂ ਮੈਂ ਵਿਆਹ ਨਹੀਂ ਕਰਾਉਣਾ, ਮੈਂ ਜਿਵੇਂ ਵੀ ਆ ਨਾ ਆਪਣੀ ਜ਼ਿੰਦਗੀ 'ਚ ਖੁਸ਼ ਹਾਂ, ਬਸ ਤੂੰ ਹੈਗੀ ਆ ਨਾ ਮੇਰੇ ਨਾਲ, ਮੈਨੂੰ ਹੋਰ ਕੋਈ ਨਹੀਂ ਚਾਹੀਦਾ। ਕੀ ਗੱਲ ਪਤੰਦਰਾ, ਬੜਾ ਖੁਸ਼ ਹੋਇਆ ਫਿਰਦਾ, ਗੱਲ ਹੈ ਕੋਈ? ਬਸ ਪੁੱਛਣਾ ਬਾਈ ਯਾਰ, ਐਂ ਸਮਝ ਲਾ ਕਿ ਖੁਸ਼ੀ ਨਾਲ ਨਾ ਖਜ਼ਾਨੀ ਲੱਭ ਗਿਆ ਅੱਜ ਤਾਂ। ਦੇਖੀ ਕੋਈ ਲਾਟਰੀ ਲੁਟਰੀ ਨਿਕਲ ਗਈ? ਲਾਟਰੀ ਤਾਂ ਕੋਈ ਉੱਪਰ ਦੀ ਗੱਲ ਆ। ਉੱਪਰ ਦੀ ਐਸੀ ਕੀ ਗੱਲ ਹੋਈ ਯਾਰ? ਮੈਂ ਦੱਸਦਾ ਬਾਈ, ਤੂੰ ਮੇਰੇ ਤੋਂ ਕੋ ਰਿਹਾ। ਪਤਾ ਕੀ ਗੱਲ ਆ ਬਾਈ, ਜਦੋਂ ਮੈਂ ਬੱਸ ਸਟੈਂਡ 'ਤੇ ਤੁਹਾਡੀ ਵੇਟ ਨਹੀਂ ਕਰ ਰਿਹਾ ਸੀਗਾ, ਹਾਂ ਉੱਥੇ ਨਾ ਅੱਛਾ ਇੰਨੀ ਪਿਆਰੀ ਕੁੜੀ ਦੇਖੀ ਨਾ, ਚਿਹਰੇ 'ਤੇ ਮੁਸਕਾਨ ਅਤੇ ਸਿਰ 'ਤੇ ਚੁੰਨੀ ਅਤੇ ਅੱਖਾਂ 'ਚ ਮਾਸੂਮ। ਸੱਚ ਪੁੱਛਣਾ ਬਾਈ, ਉਹਨੇ ਨਾ ਮੇਰਾ ਦਿਲ ਨਾ ਬਸ ਟਗਲਾ ਕੇ ਜੇ ਰੱਖਤਾ ਯਾਰ, ਮੇਰੇ ਨਾ ਜਦੋਂ ਨੂੰ ਵੇਖ ਲੈਣਾ ਨਾ ਬਸ ਮੇਰੇ ਰੋਂਗਟੇ ਰੋਂਗਟੇ ਖੜ੍ਹੇ ਹੋਣ ਲੱਗ ਜਾਂਦੇ ਆ, ਪਤਾ ਨਹੀਂ ਯਾਰ ਮੈਨੂੰ ਕੀ ਜਿਹਾ ਕਰ ਗਈ ਉਹ। ਚੱਲੀ ਜੀ। ਅੱਛਾ ਆਹ ਗੱਲ ਹੈ, ਮੈਂ ਵੀ ਕਹਾਂ ਵੀ ਅੱਜ ਖੋਜਾ ਪਤਾ ਨਹੀਂ ਕਿਉਂ ਹੋ ਰਿਹਾ, ਪਰ ਗੱਲ ਦਾ ਤਾਂ ਹੁਣ ਪਤਾ ਲੱਗਿਆ ਵੀ ਸਾਡੇ ਬਾਈ ਦੇ ਦਿਲ 'ਤੇ ਕੋਈ ਰਾਜ ਕਰ ਗਈ। ਫਿਰ ਪਤੰਦਰਾ ਉਹਨੂੰ ਇੱਕ ਗੱਲ ਦੱਸ, ਉਹ ਕੀ ਪੁੱਛ ਲੈਂਦਾ ਨਾ, ਕਹਿ ਦਿੰਦਾ ਵੀ ਇਹ ਬਹੁਤ ਸੋਹਣੇ ਲੱਗਦੇ, ਤੂੰ ਪਸੰਦ ਕਰਦਾ, ਕੀ ਪਤਾ ਗੱਲ ਬਣਾਈ ਜਾਂਦੀ। ਓਏ ਨਹੀਂ ਬਾਈ ਓਏ, ਐਂ ਝਟਪਟ ਥੋੜ੍ਹੀ ਪੁੱਛ ਲਾਂਗੇ, ਟਾਈਮ ਆਉਣ ਦੇ ਪੁੱਛ ਲਾਂਗੇ, ਨਾਲੇ ਕਹਿੰਦੇ ਨਹੀਂ ਹੁੰਦੇ ਸਾਬਰ ਦਾ ਫਲ ਮਿੱਠੀ ਹੁੰਦਾ। ਓ ਜੀ ਜ਼ਿਆਦਾ ਸਾਬਰ ਵੀ ਕਰਦੀ ਹੈ ਨਾ, ਅੱਗੇ ਕਿਲੋ ਫਲ ਗਲ ਵੀ ਜਾਂਦਾ ਹੁੰਦਾ। ਪਰ ਇੱਕ ਗੱਲ ਤਾਂ ਹੈਗੀ ਆ, ਜਿਹਦੇ ਹਿਸਾਬ ਨਾਲ ਤੂੰ ਹਜੇ ਤੱਕ ਵਿਆਹ ਨਹੀਂ ਕਰਾਇਆ, ਮੈਨੂੰ ਲੱਗਦਾ ਇਹ ਕੁੜੀ ਤੈਨੂੰ ਜਿਹੜੀ ਜੱਚੀ ਹੈ ਇਹੀ ਨਾ ਕਿਤੇ ਤੇਰੇ ਕਰਮ 'ਚ ਲਿਖੀ ਹੋਵੇ। ਤੰਦਰਾ ਕਰਾਲਾ ਵਿਆਹ ਬਹੂ, ਅਸੀਂ ਵੀ ਭੰਗੜੇ ਛੰਗੜੇ ਪਾ ਲਾਂਗੇ। ਸਹੀ ਕਿਹਾ ਬਾਈ,
ਖਬਰਾਂ ਮੇਰੇ ਕਰਮਾਂ ਦਾ ਮਾਰਾ ਛੱਡਿਆ ਫਿਰਨੇ ਹੁਣ ਤੱਕ। ਸਹੀ ਗੱਲ ਹੈ, ਅਸੀਂ ਤੈਨੂੰ ਅੱਜ ਰੱਬ ਨੇ ਉੱਥੇ ਖੜਾਇਆ ਸੀ। ਬਸ ਬਾਈ ਮੈਂ ਤੇਰੀ ਵੇਟ ਕਰ ਲਈ, ਬਸ ਮੇਰੇ ਕਿਸਮਤ ਉਹ ਆ ਗਈ। ਚੱਲ ਚੱਲੀ ਹੁਣ ਚਾਹ ਬਣਾ ਰੱਖੀ ਹੋਣੀ ਮਾਤਾ ਨੂੰ। ਚੱਲ ਆ ਜਾ। ਮੰਮੀ ਮੰਮੀ ਕੀ ਗੱਲ ਹੋ ਗਈ, ਹਾਲੇ ਤੱਕ ਉੱਠੀ ਨੀ ਹੈਗੀ ਤੂੰ? ਬਸ ਅੱਜ ਤਾਂ ਬੇਚੈਨੀ ਜੀ ਕਰਕੇ ਨਾ ਨੀਂਦ ਹੀ ਨੀ ਆਈ ਚੱਜਣਾ ਰਾਤ। ਹੁਣ ਤਾਂ ਠੀਕ ਆ ਨਾ? ਹਾਂ ਠੀਕ ਆ ਪੁੱਤ। ਚੱਲ ਚੰਗਾ ਆ ਫੜ ਚਾਹ, ਚਾਹ ਬਣਾ ਕੇ ਲੈ ਕੇ ਸੀ ਮੈਂ ਤੇਰੇ ਵਾਸਤੇ। ਮੈਂ ਕਿਹਾ ਹੁਣੇ ਬਣਾ ਕੇ ਦੇ ਦਾ, ਕਿਤੇ ਫਿਰ ਬਾਅਦ ਚੋਂ ਜਾਂਦੇ ਨੂੰ ਵਾਜਾਂ ਮਾਰੇ। ਪੁੱਤ ਬਣਾ ਦੇ ਚਾਹ। ਤੂੰ ਪੀ ਲਈ ਪੁੱਤ? ਹਾਂ ਹਾਂ ਮੰਮੀ ਮੈਂ ਵੀ ਪੀ ਲਈ। ਸੱਚ ਮੈਂ ਕਹਿੰਦੀ ਸੀ ਰੋਟੀ ਬਣਾ ਦਾ ਤੇਰੀ। ਨਾ ਪੁੱਤ ਮੈਂ ਆਪਦੀ ਰੋਟੀ ਆਪੇ ਬਣਾ ਲੂੰਗੀ। ਹੱਥ ਤਾਂ ਦੇਖ ਲੈ ਕਿਵੇਂ ਹੋ ਰਹੀ ਹੈ। ਕੋਈ ਗੱਲ ਨੀ ਮੰਮੀ, ਮੈਂ ਆਪਦੀ ਦੋ ਰੋਟੀਆਂ ਬਣਾਉਂਗੀ ਨਾ, ਨਾਲੇ ਤੇਰੀਆਂ ਬਣਾ ਦੂੰਗੀ। ਹੋਰ ਪਿੱਛੋਂ ਨੀ ਤੂੰ ਖੰਡਾਰਾ ਖੰਡਾਈ ਜਾਏਂਗੀ, ਆ ਕੇ ਫੇਰ ਮੈਨੂੰ ਸਾਂਭਣਾ ਪਊਗਾ। ਲੈ ਦੇਖ ਲਾ। ਚੱਲ ਭਾਈ ਤੇਰੀ ਮਰਜ਼ੀ ਆ, ਜੇ ਮਰਜ਼ੀ ਕਰ ਲੈ। ਚੱਲ ਚੰਗਾ ਚਾਹ ਪੀ ਲਾ, ਜੇ ਦਵਾਈ ਬੁੱਟੀ ਲੈਣੀ ਹੈ ਤਾਂ ਦੱਸ ਦੇ, ਮੈਂ ਡਾਕਟਰ ਨੂੰ ਭੇਜ ਦੂੰਗੀ। ਮੈਂ ਪੁੱਤ ਹੁਣ ਤਾਂ ਗੋਲੀ ਜੀ ਲੈ ਲਈ ਸਿਰ ਦੀ ਕਰਾਤੋਂ, ਦੇਖਦੀ ਆ। ਚੱਲ ਚੰਗਾ ਮੰਮੀ ਤੂੰ ਚਾਹ ਪੀ ਲਾ, ਮੈਂ ਰੋਟੀ ਬਣਾ ਦਾ, ਫਿਰ ਮੈਂ ਜਾਣਾ ਵੀ ਆ ਕੰਮ ਤੇ। ਚੰਗਾ ਪੁੱਤ। ਰਜਾ ਪੁੱਤ ਤੈਨੂੰ ਕੀ ਦੱਸਾਂ, ਜਿਹੜੀ ਮੈਨੂੰ ਬਿਮਾਰੀ ਹੈ ਉਹਦਾ ਇਲਾਜ ਤਾਂ ਪੁੱਤ ਤੇਰੇ ਵਿਆਹ ਕਰਨ ਤੋਂ ਬਾਅਦ ਹੀ ਹੋ। ਮੈਨੂੰ ਬੜੀ ਟੈਨਸ਼ਨ ਹੈ ਤੇਰੀ ਧੀ, ਨਾਲੇ ਜਿਹੜੀ ਧੀ ਮੁਟਿਆਰ ਬਾਹਰ ਬੈਠੀ ਹੈ ਉਹਨਾਂ ਨੂੰ ਕਿੱਥੇ ਨੀਂਦ ਆਉਂਦੀਆਂ ਨੇ ਪੁੱਤ। ਲੈ ਅੱਜ ਫੇਰ ਖੜੇ ਨੇ ਇਹ, ਕਦੋਂ ਦਾ ਵੇਟ ਕਰੀ ਜਾਂਦੇ ਹੋ ਆਟੀ। ਅੱਜ ਤਾਂ ਪੱਖਾ ਸੰਗਰੂਰ ਲੈ ਕੇ ਜਾਂਦੇ। ਕੀ ਗੱਲ ਜੀ ਅੱਜ ਫੇਰ ਦੋਸਤ ਦੀ ਵੇਟ ਕਰ ਰਹੇ ਹੋ? ਉਹ ਨਹੀਂ ਜੀ ਅੱਜ ਵੇਟ ਨਹੀਂ ਕਰ ਰਿਹਾ ਜੀ, ਅੱਜ ਤਾਂ ਨਾ ਮੈਂ ਵੈਸੇ ਹੀ ਸੰਗਰੂਰ ਜਾਣਾ ਸੀ, ਅੱਜ ਮੈਨੂੰ ਕੰਮ ਸੀਗਾ। ਅੱਛਾ ਸੰਗਰੂਰ ਜਾਣਾ ਸੀਗਾ ਜੀ, ਤੁਸੀਂ ਮਾਈਂਡ ਨਾ ਕਰੋ ਤਾਂ ਮੈਂ ਤੁਹਾਨੂੰ ਸੰਗਰੂਰ ਡ੍ਰੌਪ ਕਰ ਸਕਦਾ। ਨਹੀਂ ਨਹੀਂ ਜੀ ਮੈਂ ਬੱਸ 'ਤੇ ਚਲੀ ਜਾਊਂਗੀ। ਓਹ ਇਹ ਕਿਹੋ ਜਿਹੀ ਗੱਲਾਂ ਕਰਦੇ, ਤੁਹਾਨੂੰ ਅੱਜ ਖਬਰ ਨਹੀਂ ਪੜੀ? ਕੀ ਖਬਰ? ਲੈ ਜੀ ਉਹ ਅੱਜ ਅਖਬਾਰ 'ਚ ਖਬਰ ਆਈ ਸੀ ਜੀ, ਕਹਿੰਦੇ ਸਰਕਾਰੀ ਬੱਸਾਂ ਦੀ ਹੜਤਾਲ ਆ ਜੀ, ਅੱਜ ਕੋਈ ਬੱਸਾਂ ਨਹੀਂ ਆਉਣੀਆਂ ਜੀ। ਸਰਕਾਰੀ ਬੱਸਾਂ ਦੀ ਹੜਤਾਲ? ਹਾਂਜੀ ਹਾਂਜੀ। ਚਲੋ ਕੋਈ ਨਾ ਮੈਂ ਪ੍ਰਾਈਵੇਟ ਵਗ ਜਾਊਂਗੀ। ਉਹ ਨਹੀਂ ਜੀ ਤੁਸੀਂ ਔਖੇ ਕਾਹਨੂੰ ਹੋਣਾ, ਮੈਂ ਲੈ ਚੱਲਦਾ ਨਾ, ਬੈਠੋ ਤੁਸੀਂ ਆਜੋ ਆਪਾਂ ਇੱਕ ਮਿੰਟ 'ਚ ਵਗ ਚੱਲਣਾ, ਮੈਂ ਵੀ ਤਾਂ ਸੰਗਰੂਰ ਹੀ ਜਾਣਾ ਜੀ। ਪਰ ਜੀ ਉਹ ਪਰ ਜੀ ਕੁਛ ਨਹੀਂ, ਮੇਰੀ ਗੱਲ ਸੁਣੋ ਜੀ, ਮੈਂ ਉੱਦਾਂ ਦਾ ਮੁੰਡਾ ਨਹੀਂ ਹੈਗਾ ਜੀ ਜਿੱਦਾਂ ਦਾ ਤੁਸੀਂ ਸੋਚਦੇ ਹੋ। ਉਹ ਨਾਲੇ ਗੱਲ ਸੁਣੋ ਜੀ, ਨਾਲੇ ਪ੍ਰਾਈਵੇਟ ਬੱਸਾਂ ਦੀ ਤੁਸੀਂ ਕਿੱਥੇ ਕਿਰਾਇਆ ਫੂਕਦੇ ਫਿਰੋਗੇ, ਮੈਂ ਵੀ ਤਾਂ ਉੱਥੇ ਜਾਣਾ ਸੰਗਰੂਰ, ਤੇ ਚਲੋ ਮੈਂ ਡ੍ਰੌਪ ਕਰ ਦੇਣਾ ਜੀ। ਚਲੋ ਜੀ ਜੇ ਤੁਸੀਂ ਇੰਨਾ ਕਹਿੰਦੇ ਹੋ ਤਾਂ ਮੈਨੂੰ ਸੰਗਰੂਰ ਉਤਾਰ ਦਿਓ ਤੁਸੀਂ। ਆਜੋ ਜੀ ਆਜੋ, ਤੁਸੀਂ ਚਿੰਤਾ ਨਾ ਕਰੋ, ਮੈਂ ਵੀ ਤਾਂ ਉੱਥੇ ਜਾਣਾ ਗਾ। ਆਜੋ ਬੈਠੋ ਬੈਠ ਜਾਓ ਜੀ, ਬੈਠ ਗਏ? ਹਾਂਜੀ। ਬਸ ਬਸ ਜੀ ਇੱਥੇ ਰੋਕ ਦਿਓ, ਅੱਗੇ ਮੈਂ ਆਪੇ ਚਲੀ ਜਾਊਂਗੀ। ਛੱਡ ਦਾਂ ਨਾ ਜੇ ਕਹੂੰ ਜੀ? ਨਹੀਂ ਨਹੀਂ ਬਹੁਤ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜਾ ਮੈਨੂੰ ਇੱਥੇ ਤੱਕ ਛੱਡ ਦਿੱਤਾ। ਧੰਨਵਾਦ ਦੀ ਕੀ ਗੱਲ ਸੀ,
ਵੈਸੇ ਵੀ ਮੈਂ ਸੰਗਰੂਰ ਤਾਂ ਆਉਣੀ ਸੀਗਾ ਤੇ ਨਾਲੇ ਜੇ ਤੁਸੀਂ ਮੇਰੀ ਗੱਲ ਦਾ ਗੁੱਸਾ ਨਾ ਕਰੋ ਤੁਹਾਡਾ ਕੋਈ ਦੋਸਤ ਜਾਂ ਕੋਈ ਫਰੈਂਡ ਹੈ ਜੀ ਨਹੀਂ ਨਹੀਂ ਜੀ ਮੇਰਾ ਕੋਈ ਦੋਸਤ ਨਹੀਂ ਹੈਗਾ ਨਾਲੇ ਮੈਨੂੰ ਆਹ ਚੀਜ਼ਾਂ ਪਸੰਦ ਨਹੀਂ ਹੈਗੀਆਂ ਤੁਸੀਂ ਕਿਹੜੇ ਯੁੱਗ 'ਚ ਫਿਰਦੇ ਜੀ ਸਮਾਂ ਤਾਂ ਦੇਖੋ ਕਿਹੜਾ ਚੱਲ ਰਿਹਾ ਹੱਸਦੇ ਸਮੇਂ ਤਾਂ ਹਰੇਕ ਆਪਣਾ ਯਾਰ ਦੋਸਤ ਬਣਾ ਕੇ ਰੱਖਦਾ ਨਾ ਜੀ ਕਮਾਲ ਹੀ ਕਰਤੀ ਤੁਸੀਂ ਤਾਂ ਜੀ ਨਹੀਂ ਨਹੀਂ ਜੀ ਮੈਂ ਤੁਹਾਨੂੰ ਕਿਹਾ ਤਾਂ ਹੈਗਾ ਮੈਂ ਕੋਈ ਦੋਸਤ ਨਹੀਂ ਬਣਾਉਣਾ ਬਾਕੀ ਮੇਰਾ ਇੱਕ ਦੋਸਤ ਹੈਗਾ ਉਹ ਪਰਮਾਤਮਾ ਬਸ ਉਹੀ ਬਹੁਤ ਆ ਮੇਰੇ ਵਾਸਤੇ ਚਲੋ ਚੰਗਾ ਜੀ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਮੈਨੂੰ ਅਜੇ ਤੱਕ ਛੱਡਿਆ ਚੰਗਾ ਮੈਂ ਲੇਟ ਹੋ ਰਹੀ ਹਾਂ ਚੱਲ ਵਧੀਆ ਠੀਕ ਹੈ ਜੀ ਵਾਹ ਯਾਰ ਮੈਂ ਸੋਚਦਾ ਸੀ ਇਹ ਕੁੜੀ ਦੇ ਸੰਸਕਾਰ ਤਾਂ ਬਹੁਤ ਉੱਚੇ ਯਾਰ ਤਾਂ ਮੈਨੂੰ ਵੀ ਟੈਨਸ਼ਨ 'ਚ ਪਾਤਾ ਚੱਲ ਕੋਈ ਨਾ ਸੇਮੀ ਬਾਈ ਲੈ ਕੇ ਗੱਲ ਕਰਦੇ ਜਾ ਕੇ ਬਾਬੂ ਤੂੰ ਕੀ ਬਣਿਆ ਭਰਾ ਕੀ ਕਹਿੰਦੀ ਭਰਜਾਈ ਬਾਈ ਮੈਂ ਨਾ ਅੱਜ ਉਹਨੂੰ ਸੰਗਰੂਰ ਛੱਡਣ ਵਗ ਗਿਆ ਸੀਗਾ ਅੱਛਾ ਫਿਰ ਤਾਂ ਬਣ ਗਈ ਗੱਲ ਹਾਂ ਕਰਤੀ ਹੋਣੀ ਭਰਜਾਈ ਨੇ ਵਾਹ ਕਰਤੀ ਹਾਂ ਕਿਉਂ ਉਹ ਬਾਈ ਤੇਲ ਫੂਕੇ ਦਾ ਵੀ ਕੋਈ ਕੰਮ ਨਾ ਹੋਇਆ ਸਾਲਾ ਖਰਚਾ ਵੀ ਨਹੀਂ ਪੂਰਾ ਹੋਇਆ ਅੱਜ ਤਾਂ ਕਿਉਂ ਐਸਾ ਕੀ ਹੋਇਆ ਯਾਰ ਉਹ ਬਾਈ ਗੱਲ ਪਤਾ ਕੀ ਆ ਉਹ ਤਾਂ ਪਿਆਰ ਪੂਰ ਦੇ ਚੱਕਰਾਂ 'ਚ ਬਹੁਤ ਦੂਰ ਆ ਓਏ ਮੇਰੀ ਗੱਲ ਸੁਣ ਕੁੜੀਆਂ ਨੇ ਨਾ ਇੰਨੀ ਛੇਤੀ ਨਹੀਂ ਹੱਥ 'ਚ ਆਉਂਦੀਆਂ ਹੁੰਦੀਆਂ ਨਾਲੇ ਇੰਨੀ ਛੇਤੀ ਥੋੜ੍ਹੀ ਤਲਹਾਰਦੀਆਂ ਨੇ ਮਾੜਾ ਮੋਟਾ ਚੱਤਣਾ ਪੈਂਦਾ ਉਹਨਾਂ ਦਾ ਤੂੰ ਇਹ ਦੱਸ ਤੂੰ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਉਹਦੇ ਨਾਲ ਫਿਰ ਤੈਨੂੰ ਆਪੇ ਹਾਂ ਕਰ ਦੂੰ ਓ ਬਾਈ ਤੈਨੂੰ ਕੀ ਲੱਗਦਾ ਮੈਂ ਗੱਲਾਂ ਨਹੀਂ ਕਰੀਆਂ ਮੈਂ ਰਾਹ ਜਾਂਦੇ ਬਥੇਰੀਆਂ ਗੱਲਾਂ ਕਰੀਆਂ ਸੀ ਉਹਦੇ ਨਾਲ ਫਿਰ ਪਰ ਉਹ ਤਾਂ ਆਪਣੀ ਲਾਈਨ 'ਤੇ ਨਹੀਂ ਆਉਂਦੀ ਨਾ ਕਿਉਂ ਕੀ ਹੋਇਆ ਉਹ ਯਾਰ ਜੋ ਮੈਂ ਗੱਲ ਕਰਦਾ ਉਹ ਗੱਲ ਉਲਟ ਹੋਰ ਘੁਮਾ ਦਿੰਦੀ ਆ ਜਿਵੇਂ ਉਹਨੂੰ ਪਤਾ ਹੀ ਨਹੀਂ ਹੁੰਦਾ ਕੁਛ ਵੀ ਪਿਆਰ ਪੂਰ ਕੀ ਹੁੰਦਾ ਗਾ ਉਹਨੂੰ ਵੀ ਤਾਂ ਪਤਾ ਨਾ ਕਿ ਮੈਂ ਉਹਦੇ ਮੰਗ ਰਿਹਾ ਉਹਨਾਂ ਸਮਝਣਾ ਚਾਹੀਦਾ ਨਾ ਉਹਨੂੰ ਗੱਲ ਤਾਂ ਤੇ ਸਹੀ ਆ ਉਹ ਇੱਕ ਗੱਲ ਆ ਬਾਬਲੋ ਤੈਂ ਕਿਹੜਾ ਉਹਨੂੰ ਵਾਧੂ ਪਿਆਰ ਪਿਓਰ ਦੇ ਚੱਕਰ ਦੇ ਵਿੱਚ ਪਾਉਣਾ ਤੂੰ ਸਿੱਧਾ ਹੀ ਕਹਿ ਦੇ ਵੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ ਉਹ ਯਾਰ ਵਿਆਹ ਕਰਾਉਣ ਤਾਂ ਮੈਂ ਵੀ ਰਾਜੀ ਹਾਂ ਨਾ ਪਰ ਉਹ ਵੀ ਤਾਂ ਆਪਣੀ ਲਾਈਨ 'ਤੇ ਆਵੇ ਨਾ ਸਮਝਦਾ ਨਾ ਤੂੰ ਮੈਂ ਤਾਂ ਸਮਝਦਾ ਚੱਲ ਕੋਈ ਨਾ ਮਾਲਕ ਤੇ ਆਸ ਰੱਖ ਕੀ ਪਤਾ ਤੇਰੇ ਕਰਮਾਂ 'ਚ ਇਹੀ ਕੁੜੀ ਲਿਖੀ ਹੋਵੇ ਗੱਲ ਬਣ ਜੂਗੀ ਬਸ ਤੂੰ ਆਪਦੀ ਮਿਹਨਤ ਜਾਰੀ ਰੱਖੀ ਇੰਨੀ ਛੇਤੀ ਕੁੜੀਆਂ ਦਿਲ ਹਾਰਦੀਆਂ ਨਹੀਂ ਹੁੰਦੀਆਂ ਹੌਲੀ ਹੌਲੀ ਹੱਥ ਜਾਊ ਤੇਰੇ ਬਾਈ ਦਿਲ ਤਾਂ ਇੰਨੀ ਛੇਤੀ ਮੈਂ ਵੀ ਨਹੀਂ ਹਾਰਨ ਵਾਲਾ ਚਾਹੇਗਾ ਬਾਕੀ ਜੋ ਪਰਮਾਤਮਾ ਕਰੂ ਉਵੇਂ ਸਹੀ ਚੱਲ ਠੀਕ ਹੈ ਪੀਲਾ ਚਾਹ ਪੁੱਤ ਕੀ ਗੱਲ ਤੈਂ ਅੱਜ ਜਾਣਾ ਨਹੀਂ ਤਿਆਰ ਨਹੀਂ ਹੋਈ ਨਾ ਨਾ ਮੰਮੀ ਅੱਜ ਮੈਂ ਛੁੱਟੀ ਕੀਤੀ ਆ ਜਾਣਾ ਨਹੀਂ ਹੈਗਾ ਮੈਂ ਕੰਮ ਤੇ ਮੈਂ ਸੋਚਿਆ ਵੀ ਘਰ ਦਾ ਨਾ ਕੰਮ ਜਿਹਾ ਕਰਨ ਵਾਲਾ ਹੋਇਆ ਪਿਆ ਕਾਫੀ ਗਾ ਜਿਹਾ ਪਿਆ ਪਿਆ ਅੱਜ ਸਫਾਈਆਂ ਕਰ ਦੂ ਤੂੰ ਤਾਂ ਬਿਮਾਰ ਚੱਲ ਰਹੀ ਆ ਤੇ ਇੱਥੋਂ ਬਣਦਾ ਨਹੀਂ ਨਾ ਕੁਛ ਚੱਲ ਤੇਰੀ ਮਰਜ਼ੀ ਹੈ ਪੁੱਤ ਚੱਲ ਇਸੇ ਬਹਾਨੇ ਫਿਰ ਮੈਂ ਸ਼ਹਿਰ ਜਾ ਆਉਂਦੀ ਹਾਂ ਨਾ ਸ਼ਹਿਰ ਕੀ ਕਰਨ ਜਾਣਾ ਵਾ ਪੁੱਤ ਉਹ ਮੈਂ ਪੈਨਸ਼ਨ ਲਿਆ ਵਾ ਫਿਰ ਮੈਂ ਐ ਕਰਨਾ ਤੂੰ ਕੱਲ ਨੂੰ ਜਦੋਂ ਮੈਂ ਕੰਮ ਤੇ ਜਾਊਂਗੀ ਮੇਰੇ ਨਾਲ ਹੀ ਚੱਲ ਪਈ ਲੈ ਪੁੱਤ ਮੈਂ ਤਾਂ ਇਹੀ ਲਾਹਾਂ ਖੱਟਿਆ ਵੀ ਤੂੰ ਘਰੇ ਆ
ਮੈਂ ਜਾ ਆਉਂਗੀ, ਨਾਲੇ ਚਾਰ ਪੈਸੇ ਪੁੱਤ ਆਪਣੇ ਘਰ ਦੀ ਕਬੀਲਦਾਰੀ ਚ ਕੰਮ ਆਉਣਗੇ। ਤੂੰ ਮੇਰੇ ਨਾਲ ਬਾਗੀ ਬੋਲੀਏ ਫਿਰ ਘਰੇ ਕੌਣ ਆ? ਤੇਰੀ ਗੱਲ ਵੀ ਠੀਕ ਹੈ, ਮੈਂ ਮਾਂ ਪਰ ਧਿਆਨ ਨਾ ਜਾਏ, ਬਿਮਾਰ ਰਹਿੰਦੇ ਹਾਂ ਤੋ ਮੈਨੂੰ ਡਰ ਲੱਗਦਾ ਥੋੜਾ ਜਿਹਾ। ਕੋਈ ਨਾ ਕੋਈ ਨਾ, ਤੂੰ ਮੇਰਾ ਫਿਕਰ ਨਾ ਕਰਿਆ ਕਰ ਪੁੱਤ, ਮੈਂ ਤਾਂ ਗਈ ਤੇ ਆਈ, ਹੁਣ ਆ ਜਾਂਦੀ ਹਾਂ, ਬੜਾ ਟਾਈਮ ਨੀ ਲਾਉਂਦੀ ਮੈਂ। ਚੱਲ ਚੰਗਾ ਮੰਮੀ। ਹਾਂ ਚੰਗਾ, ਮੈਂ ਕਾਪੀ ਚੱਕ ਲਿਆ, ਮੈਂ ਅੰਦਰ ਹੀ ਪਈ ਆ। ਚੱਕ ਲਓ, ਮੈਂ ਵੀ ਸਫਾਈਆਂ ਨਿਬੇੜਾ ਛੇਤੀ ਛੇਤੀ। ਚੱਕ ਲਾ ਯਾਰ। ਹੈਲੋ, ਕੀ ਹਾਲ ਹੈ? ਕੀ ਹਾਲ ਹੈ? ਠੀਕ ਹੈ ਬਾਈ, ਠੀਕ ਹੋ ਤੁਸੀਂ? ਅੱਜ ਕਿਵੇਂ ਸਵੇਰੇ ਸਵੇਰੇ ਗੱਲ ਕਰਦੇ ਆ? ਕਾਹਨੂੰ ਬਾਈ ਯਾਰ, ਜੀ ਜਨ ਲੱਗਦਾ ਸੀਗਾ ਬਸ। ਉਹ ਬਸ ਯਾਰ, ਮੈਨੂੰ ਲੱਗਿਆ ਮੈਂ ਬਾਈ ਨੂੰ ਫੋਨ ਕਰਾਂ ਯਾਰ। ਮੈਂ ਘਰੇ ਸੀ ਬਾਈ ਅੱਜ ਤਾਂ। ਘਰੇ ਸੀ? ਹਾਂ। ਨਾ ਬਾਈ ਯਾਰ, ਮੈਂ ਨੀ ਗਏਗਾ। ਉਹ ਬਾਈ ਯਾਰ ਮੂਰਖ ਕਾਹਦਾ। ਉਹ ਯਾਰ ਬਾਈ ਤੂੰ ਸੁਣ, ਮੈਨੂੰ ਕਿੰਨੇ ਦਿਨ ਹੋ ਗਏ ਜਾਂਦੇ ਨੂੰ, ਕੋਈ ਰਿਸਪੌਂਸ ਤਾਂ ਦਿੰਦੀ ਨੀ ਹੈਗੀ ਯਾਰ, ਫਿਰ ਮੇਰਾ ਗੇੜਾ ਤਾਂ ਬੇਅਰਥ ਹੀ ਜਾਂਦਾ ਨਾ। ਉਹ ਯਾਰ ਤੂੰ ਤਾਂ ਯਾਰ ਸੱਚੀ ਯਾਰ ਮੂਰਖ ਹੈ। ਮੈਂ ਤੈਨੂੰ ਇੱਕ ਗੱਲ ਦੱਸਦਾ। ਹਾਂ ਬਾਈ। ਮੇਰੇ ਸਾਹਿਬ ਮੈਂ ਨਾ ਗੱਲ ਦੱਸਦੀ ਤੇ ਵਿੱਚ, ਮੈਂ ਤਾਂ ਤੈਨੂੰ ਫੋਨ ਕਰਦੇ ਲੱਗਿਆ ਸੀ। ਅੱਛਾ, ਸ਼ੁਕਰ ਹੈ ਤੇਰਾ ਫੋਨ ਆ ਗਿਆ। ਬੰਦੂ ਹਾਂ ਹਾਂ ਬਾਈ। ਦੇਖ ਯਾਰ ਤੇਰੇ ਪੈਸੇ ਵੀ ਪੁੱਟੇ ਆ ਵੀ ਮੇਰਾ ਸੁਪਨਾ ਕਦੇ ਝੂਠਾ ਨਹੀਂ ਹੁੰਦਾ। ਹਾਂ ਹਾਂ ਬਾਈ। ਉਹ ਰਾਤ ਮੈਨੂੰ ਨਾ ਸੁਪਨਾ ਆਇਆ। ਅੱਛਾ, ਤੇਰਾ ਯਾਰ ਉਹ ਕੁੜੀ ਨਾਲ ਸੱਚੀ ਵਿਆਹ ਹੋ ਗਿਆ। ਸੌਂ ਖਾਦਾ ਬਾਈ। ਸੱਚੀ ਬਾਈ, ਜੇ ਤੁਹਾਡਾ ਸੁਪਨਾ ਸੱਚ ਹੋ ਜੇ ਨਾ ਬਸ। ਪੱਕਾ ਬਾਈ ਯਾਰ, ਜੇ ਤੁਸੀਂ ਕਹਿੰਦੇ ਬਾਈ, ਤੁਸੀਂ ਤਾਂ ਮੈਨੂੰ ਨਾ ਇੱਕ ਐਨਰਜੀ ਜਿਹੀ ਦਿੱਤੀ ਸੱਚੀ। ਚਲੋ ਠੀਕ ਹੈ ਬਾਈ। ਵਾਹ ਸਿੰਘ ਬਾਈ, ਆਪਾਂ ਨੂੰ ਤੂੰ ਮੇਰੇ ਦੁਬਾਰਾ ਦਿਲ ਨੂੰ ਨਾ ਚੀਜ਼ ਦੇ। ਚਲ ਹਾਏ ਹਾਏ, ਇਹਦਾ ਸਰੀਰ ਬਾਹਲੀ ਟੁੱਟਿਆ ਪਿਆ, ਤੁਰਿਆ ਵੀ ਨਹੀਂ ਆਉਂਦਾ, ਲੰਘ ਪੁੱਟਣੀ ਔਖੀ ਹੋ ਰਹੀ ਹੈ, ਨਾ ਤੁਰਦੀ ਘਰੋਂ ਚੰਗਾ ਹੀ ਸੀ। ਓਹੋ ਹਾਏ ਵੀ ਰੱਬਾ, ਬਦਲੇ ਲੈ ਲਏ ਤਾਂ ਸਾਡੇ, ਹੁਣ ਤਾਂ ਬਾਟ ਵੀ ਨੇੜੇ ਰਹਿ ਗਏ। ਓਹੋ ਸਾਲਾ ਨਾ, ਅੱਜ ਗੇੜਾ ਲੈ ਵੀ ਨਾ, ਜਮਾ ਬੇਕਾਰ ਹੋ ਗਿਆ, ਕੋਈ ਫਾਇਦਾ ਨਹੀਂ ਹੋਇਆ ਗੇੜਾ ਲਾਏ ਦਾ। ਮਾਤਾ ਮਾਤਾ ਮਾਤਾ, ਹਾਂ ਬੇਟਾ, ਖੜੋ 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 ਖੜੋ, ਕੀ ਹੋਇਆ, ਠੀਕ ਹੋ ਤੁਸੀਂ? ਹਾਂ ਪੁੱਤ ਠੀਕ, ਚੱਕਰ ਜਿਹਾ ਆ ਗਿਆ ਜੈ ਖਾਣਾ। ਓਹੋ ਹੁਣ ਤਾਂ ਠੀਕ ਹੋ ਮਾਤਾ? ਹਾਂ ਠੀਕ। ਇੱਕ ਮਿੰਟ ਮਾਤਾ, ਪਾਪੜੋ ਸੀ ਠੀਕ ਹੋ? ਤਾਂ ਵਾਸਤਾ ਰਹਿ ਭਾਈ, ਚੱਕ ਲਿਆ। ਹਾਂ ਮੈਂ ਠੀਕ ਹਾਂ ਮਾਤਾ, ਮੈਂ ਛੱਡ ਦੇਣਾ ਘਰ, ਕੋਈ ਗੱਲ ਨੀ। ਨਾ ਪੁੱਤ ਤੂੰ ਆਪਦੇ ਕੰਮ ਜਾ। ਨਾ ਨਾ ਕੋਈ ਨਾ ਮਾਤਾ, ਫਿਰ ਕਿਵੇਂ, ਇਹਦੋਂ ਵੱਡਾ ਕੰਮ ਕੀ ਹੋ ਸਕਦਾ। ਕੋਈ ਨਾ ਮਾਤਾ, ਮੈਂ ਛੱਡ ਦੇਣਾ ਤੈਨੂੰ ਘਰ, ਆ ਜਾਓ ਆ ਜਾਓ ਆ ਜਾਓ ਆ ਜਾ ਮਾਤਾ, ਜੀ ਚਾਹੁੰਦਾ ਵਾਸਤਾ ਰਹਿ। ਲਓ ਮਾਤਾ ਜੀ, ਲੈ ਪੁੱਤ ਆ ਗਏ, ਆ ਗਏ ਆਪਣਾ ਘਰ ਜੀ। ਇਹ ਆਪਣਾ ਘਰ ਜੀ? ਹਾਂ ਪੁੱਤ ਆ ਸੀ। ਲਓ ਮਾਤਾ ਜੀ, ਮਾਤਾ ਜੀ ਹੁਣ ਤਾਂ ਠੀਕ ਹੋ ਨਾ?
ਹਾਂ ਪੁੱਤ ਮੈਂ ਹੁਣ ਮਾਤਾ ਜੀ ਜੇ ਨਹੀਂ ਵੀ ਠੀਕ ਹੈ ਤਾਂ ਦੱਸ ਦੋ ਮੈਂ ਦਵਾਈ ਲਿਆ ਦੂੰਗਾ ਜੀ ਤੁਹਾਨੂੰ ਮੈਂ ਪੁੱਤ ਦਵਾਈ ਦੀ ਲੋੜ ਨਹੀਂ ਹੈਗੀ ਹੁਣ ਮੈਂ ਲੋਟਾਂ ਦਵਾਈ ਮੇਰੀ ਘਰੇ ਪਈ ਆ ਚੱਲਦੀ ਹੈ ਅੱਛਾ ਅੱਛਾ ਮਾਤਾ ਜੀ ਹਾਂ ਚਲੋ ਠੀਕ ਹੈ ਮਾਤਾ ਜੀ ਲੈ ਹਾਂ ਬਾਲਾ ਪੁੱਤ ਸਤਿ ਸ੍ਰੀ ਅਕਾਲ ਇੱਥੋਂ ਹੀ ਬੁਲਾਏਗਾ ਚੱਲ ਨਾ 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 ਕੋਈ ਨਾ ਮਾਤਾ ਜੀ ਉਹ ਨਹੀਂ ਨਹੀਂ ਮਾਤਾ ਜੀ ਨਾ ਮੈਂ ਨਹੀਂ ਮੁੜ ਮੰਦੀ ਚਾਹ ਪੀਤੇ ਬਿਨਾ ਚੱਲ ਉਹ ਕੋਈ ਨਾ ਮਾਤਾ ਜੀ ਨਾ ਨਾ ਆ ਜਾ ਮੇਰੇ ਨਾਲ ਆ ਜਾ ਚਲੋ ਆ ਜਾ ਮਾਤਾ ਜੀ ਹਾਂ ਆ ਜਾ ਆ ਜਾ ਪੁੱਤ ਸੰਗਦਾ ਕਿਉਂ ਸੈਲਜਾ ਪੁੱਤ ਹਾਂ ਮਾਂ ਹੈਂ ਇਹ ਮੁੰਡਾ ਸਾਡੇ ਘਰ ਤੱਕ ਵੀ ਪਹੁੰਚ ਗਿਆ ਮੰਮੀ ਕੀ ਗੱਲ ਢਿੱਲੀ ਜੀ ਲੱਗ ਰਹੀ ਹੈ ਨਾਲੇ ਇੰਨੀ ਛੇਤੀ ਪੈਨਸ਼ਨ ਲੈ ਕੇ ਆ ਗਈ ਆਹਨੂੰ ਪੁੱਤ ਪੈਨਸ਼ਨ ਤੱਕ ਤਾਂ ਪਹੁੰਚ ਹੀ ਨਹੀਂ ਗਿਆ ਆ ਤਾਂ ਭੋਲਾ ਹੋ ਗਿਆ ਜਵਾਕ ਦਾ ਮੌਕੇ ਤੇ ਪਹੁੰਚ ਗਿਆ ਮੇਰਾ ਤਾਂ ਚਿੱਤ ਕਾਲੇ ਪੈਣ ਲੱਗਿਆ ਨਾ ਖੜਨ ਦੀ ਸੋਚੀ ਨਾ ਬੈਠਣ ਦੀ ਪੁੱਤ ਚੱਕਰ ਆ ਗਿਆ ਮੈਂ ਤਾਂ ਡਿੱਗ ਪਈ ਮੰਮੀ ਠੀਕ ਤਾਂ ਹੈਗੀ ਆ ਨਾ ਤੂੰ ਸੱਟ ਤਾਂ ਨਹੀਂ ਲੱਗੀ ਨਾ ਨਾ ਧੀਏ ਹੁਣ ਤਾਂ ਠੀਕ ਆ ਸ਼ੁਕਰ ਆ ਇਹਦਾ ਜਵਾਕ ਦਾ ਵਿਚਾਰੇ ਦਾ ਇਹਨੇ ਮੈਨੂੰ ਮੌਕੇ ਤੇ ਚੱਕ ਲਿਆ ਨਹੀਂ ਤਾਂ ਪੁੱਤ ਪਹੁੰਚ ਗਈ ਸੀ ਤੇਰੀ ਮਾਂ ਚ ਰੱਬ ਕਰ ਮਾਂ ਹਾਂ ਕਿਵੇਂ ਦੀਆਂ ਗੱਲਾਂ ਕਰ ਰਹੀ ਆ ਤੂੰ ਮਾਂ ਚੱਲ ਤੂੰ ਆਰਾਮ ਕਰ ਲਾ ਮਾਤਾ ਜੀ ਤੁਸੀਂ ਆਰਾਮ ਕਰੋ ਕੋਈ ਗੱਲ ਨਹੀਂ ਠੀਕ ਹੈ ਪੁੱਤ ਤੂੰ ਚਾਹ ਪੀਤੇ ਬਿਨਾ ਨਾ ਉਹ ਨਹੀਂ ਨਹੀਂ ਮਾਤਾ ਜੀ ਮੈਂ ਚਾਹ ਨਹੀਂ ਪੀਣੀ ਜੀ ਪੁੱਤ ਸੈਲ ਜਾ ਦੁੱਧ ਚ ਪੱਤੀ ਪਾ ਕੇ ਪੁੱਤ ਪਿਆ ਕੇ ਤੋਰੀ ਮੁੰਡੇ ਨੂੰ ਚੰਗਾ ਚੰਗਾ ਮਾਤਾ ਜੀ ਕੋਈ ਨਾ ਜੀ ਚਾਹ ਪੀਤੇ ਬਿਨਾ ਨਾ ਜਾਈ ਪੁੱਤ ਕੋਈ ਨਾ ਜੀ ਕੋਈ ਨਾ ਤੁਸੀਂ ਬੈਠੋ ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ ਨਹੀਂ ਜੀ ਨਹੀਂ ਬਸ ਕੋਈ ਗੱਲ ਨਹੀਂ ਮੈਨੂੰ ਨਹੀਂ ਪਤਾ ਸੀਗਾ ਕਿ ਆਪਣਾ ਘਰ ਹੈ ਅੱਛਾ ਜੀ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੇ ਅੱਜ ਤੁਸੀਂ ਟਾਈਮ ਤੇ ਨਾ ਪਹੁੰਚਦੇ ਪਤਾ ਨਹੀਂ ਮੰਮੀ ਦਾ ਕੀ ਬਣਦਾ ਧੰਨਵਾਦ ਦੀ ਕੀ ਗੱਲ ਹੈ ਜੀ ਇਹ ਤਾਂ ਦੇਖੋ ਮੇਰਾ ਫਰਜ਼ ਹੈ ਜੀ ਪਰ ਤੁਹਾਨੂੰ ਮੈਂ ਇੱਕ ਗੱਲ ਕਹੀ ਸੀ ਜੀ ਕਿ ਜ਼ਿੰਦਗੀ ਦੇ ਵਿੱਚ ਨਾ ਇੱਕ ਆਪਣਾ ਦੋਸਤ ਬਣਾਉਣਾ ਬਹੁਤ ਜ਼ਰੂਰੀ ਆ ਜੋ ਤੁਹਾਡੇ ਚੰਗੇ ਤੇ ਮਾੜੇ ਟਾਈਮ ਵਿੱਚ ਖੜ ਸਕੇ ਚਲੋ ਜੀ ਠੀਕ ਆ ਬਾਕੀ ਧਿਆਨ ਰੱਖਿਓ ਜੀ ਮੰਮੀ ਦਾ ਤੇ ਆਪਣਾ ਠੀਕ ਹੈ ਜੀ ਮੰਮੀ ਮੈਨੂੰ ਲੱਗਦਾ ਤੂੰ ਦਵਾਈ ਵੀ ਨਹੀਂ ਲੈ ਕੇ ਗਈ ਨਾ ਸਵੇਰੇ ਹਾਂ ਬਹੁਤ ਮੈਂ ਭੁੱਲ ਗਈ ਲੈ ਕੇ ਬਸ ਤਾਂ ਹੀ ਤੇਰਾ ਹਾਲ ਹੈ ਤੂੰ ਵੀ ਸੁਣਦੀ ਨਹੀਂ ਹੁੰਦੀ ਕਿਸੇ ਦੀ ਵੀ ਚੱਲ ਚੰਗਾ ਹੁਣ ਤੂੰ ਆਰਾਮ ਕਰ ਮੈਂ ਪਾਣੀ ਗਰਮ ਕਰਕੇ ਲੈ ਕੇ ਆਉਂਦੀ ਹਾਂ ਦਵਾਈ ਦਿੰਦੀ ਹਾਂ ਫਿਰ ਤੈਨੂੰ ਚੰਗਾ ਬੁੱਤ ਲੈ ਸੈਲਜਾ ਜੀ ਤੁਹਾਨੂੰ ਮੈਂ ਇੱਕ ਗੱਲ ਕਹੀ ਸੀ ਕਿ ਜ਼ਿੰਦਗੀ ਦੇ ਵਿੱਚ ਨਾ ਇੱਕ ਦੋਸਤ ਬਣਾਉਣਾ ਬਹੁਤ ਜ਼ਰੂਰੀ ਆ ਜੋ ਤੁਹਾਡੇ ਚੰਗੇ ਮਾੜੇ ਟਾਈਮ ਵਿੱਚ ਸਾਥ ਦੇ ਸਕੇ ਸੋ ਜੀ ਗੌਰ ਕਰਨਾ ਇਸ ਬਾਰੇ ਸਹੀ ਕਹਿੰਦੇ ਸੀ ਜ਼ਿੰਦਗੀ 'ਚ ਇੱਕ ਦੋਸਤ ਤਾਂ ਹੋਣਾ ਜ਼ਰੂਰੀ ਆ ਚੱਲ ਸੋਚੂੰਗੀ ਮੈਂ ਇਹ ਵੀ ਗੱਲ 'ਤੇ ਨਾ ਪੁੱਤ ਨਾ ਪੁੱਤ ਸੈਲਜਾ ਸੈਲਜਾ ਨਾ ਮੇਰੀ ਧੀ ਸ਼ੁਕਰਾ ਸੋਹਣਾ ਸੀ ਇੱਕ ਤਾਂ ਇਹ ਕੁੜੀ ਦੀਆਂ ਟੈਨਸ਼ਨਾਂ ਨੇ ਮੇਰੀ ਅੱਧੀ ਜ਼ਿੰਦਗੀ ਖਾ ਲਈ ਨਾ ਮੇਰੀ ਕੋਈ ਗੱਲ ਮੰਨਦੀ ਹੈ ਕਿਹਾ ਕੁੜੇ ਮੈਂ ਕਿੰਨਾ ਕੁ ਚਿਰ ਬੈਠੀ ਹਾਂ ਪਤਾ ਨਹੀਂ ਅੱਜ
ਪਤਾ ਨਹੀਂ ਕੱਲ ਨੂੰ ਮੈਂ ਤੁਰ ਜਾਣਾ ਇਸ ਦੁਨੀਆ ਤੋਂ। ਪੁੱਤ ਆਖੇ ਲੱਗ ਜਾ ਕੁੜੇ ਕਰਾ ਲੈ ਗਿਆ, ਪਰ ਨਾ ਇੱਕੋ ਹੀ ਗੱਲ ਤੇ ਅੜੀ ਆ, ਮੈਂ ਵਿਆਹ ਨਹੀਂ ਕਰਾਂ। ਮੈਂ ਦੱਸ ਕੀ ਇਲਾਜ ਕਰਾਂ ਇਹਦਾ। ਵੈਸੇ ਸੁਭਾਅ ਦੇ ਬਹੁਤ ਚੰਗੇ ਨੇ, ਬਸ ਹੁਣ ਤਾਂ ਮੈਨੂੰ ਕੱਲ੍ਹ ਦੀ ਸਵੇਰ ਦਾ ਇੰਤਜ਼ਾਰ ਹੈ। ਜਦੋਂ ਮੈਂ ਉਹਨਾਂ ਨੂੰ ਮਿਲੂੰਗੀ ਨਾ, ਮੈਂ ਉਹਨਾਂ ਨੂੰ ਕਹਿ ਦੇਣਾ ਵੀ ਹਾਂ ਮੈਂ ਤੁਹਾਡੀ ਦੋਸਤ ਬਣਨ ਲਈ ਤਿਆਰ ਹਾਂ। ਪਰਮਾਤਮਾ ਜ਼ਿੰਦਗੀ 'ਚ ਪਹਿਲੀ ਵਾਰ ਨਾ ਇੰਨੀ ਸੋਹਣੀ ਅਤੇ ਇੰਨੀ ਭੋਲੀ ਅਤੇ ਇੰਨੀ ਮਾਸੂਮ ਕੁੜੀ ਦੇਖੀ ਸੀ। ਮੈਂ ਸੋਚਿਆ ਸੀ ਕਿ ਉਹਦੇ ਨਾਲ ਵਿਆਹ ਕਰਵਾ ਕੇ ਜ਼ਿੰਦਗੀ ਦੇ ਪਲ ਨਾ ਖੁਸ਼ੀਆਂ ਵਾਂਗ ਨਵਾਉਂਗਾ, ਪਰ ਪਰਮਾਤਮਾ ਤੈਨੂੰ ਤਾਂ ਸਾਡੀ ਜੋੜੀ ਮਨਜ਼ੂਰ ਹੀ ਨਹੀਂ ਲੱਗੀ। ਤਾਂ ਮੇਰੀ ਕਹਾਣੀ ਮੈਨੂੰ ਲੱਗਦਾ ਇੱਥੇ ਖਤਮ ਹੋ ਗਈ। ਦੇਖੋ ਜੀ, ਤੁਹਾਨੂੰ ਮੈਂ ਆਪਣਾ ਦੋਸਤ ਬਣਾਉਣ ਵਾਸਤੇ ਕਿਹਾ ਸੀ ਤੇ ਤੁਸੀਂ ਝੱਟ ਮਨਾ ਕਰਤਾ ਜੀ। ਬਸ ਜੋ ਗੱਲ ਮੈਨੂੰ ਗਲਤ ਲੱਗੀ ਉਹ ਮੈਂ ਕਹਿਤੀ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ ਵੀ ਮੈਂ ਤੁਹਾਡੀ ਦੋਸਤ ਬਣਨਾ ਨਹੀਂ ਚਾਹੁੰਦੀ ਹਲੇ, ਬਸ ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਸੀ। ਬਾਕੀ ਅੱਗੇ ਜੇ ਤੁਸੀਂ ਚਾਹੁੰਦੇ ਹੋ ਆਪਾਂ ਕਿਤੇ ਬੈਠ ਕੇ ਗੱਲ ਕਰ ਸਕਦੇ ਹਾਂ। ਬਾਕੀ ਜਿਵੇਂ ਤੁਸੀਂ ਕਹੋਗੇ ਜੀ ਉਵੇਂ ਕਰ ਲਾਂਗੇ। ਬਸ ਫਿਰ ਅੱਜ ਛੁੱਟੀ ਆ, ਮੈਨੂੰ ਤੁਸੀਂ ਬਾਜ਼ਾਰ ਸਾਈਡ ਮਿਲੋ, ਮੈਂ ਤੁਹਾਨੂੰ ਕਾਲ ਕਰੂੰਗੀ। ਠੀਕ ਹੈ, ਚਲੋ ਠੀਕ ਹੈ, ਮੈਂ ਵੀ ਬਸ ਅੱਧੇ ਘੰਟੇ ਤੱਕ ਨਿਕਲਦੀ ਹਾਂ, ਕਰੋ। ਠੀਕ ਹੈ ਜੀ, ਧਿਆਨ ਰੱਖੋ। ਓਕੇ ਜੀ। ਅੱਜ ਮੇਰੇ ਨਾਲ ਮਿਲ ਕੇ ਸਾਰੀ ਗੱਲ ਕਲੀਅਰ ਕਰ ਲੈਣੀ ਹੈ। ਮੇਰੀ ਧੀ ਨੂੰ ਨਜ਼ਰ ਨਾ ਲੱਗ ਜੇ ਕਿਤੇ ਮੇਰੀ। ਅੱਜ ਮੇਰਾ ਪੁੱਤ ਕਿੱਥੇ ਚੱਲਿਆ ਤਿਆਰ ਤੁਰ ਹੋ ਕੇ? ਮੰਮੀ ਮੇਰੀ ਸਹੇਲੀ ਆ, ਉਹਦੀ ਬਰਥਡੇ ਪਾਰਟੀ ਆ, ਉੱਥੇ ਚੱਲੀ ਸੀ। ਅੱਛਾ, ਚੰਗੀ ਗੱਲ ਹੈ ਪੁੱਤ। ਉਹ ਫਿੱਕੇ ਦੇ ਰੰਗ ਜਮੇ ਨਹੀਂ ਸੀ ਸੋਹਣੇ ਲੱਗਦੇ, ਜਦੋਂ ਮੈਂ ਤੇਰੇ ਤੇ ਦੇਖਦੀ ਨਾ ਇਹੋ ਜਿਹਾ ਫਿੱਕਾ ਰੰਗ, ਬਸ ਮੈਨੂੰ ਹੀ ਪਤਾ ਜਿਹੜੀ ਮੇਰੇ ਤੇ ਬੀਤਦੀ ਸੀ। ਆਹ ਸੋਹਣੇ ਲੱਗਦੇ ਪੁੱਤ ਇਹੋ ਜਿਹੇ ਰੰਗ, ਇਹ ਪਾਇਆ ਕਰ ਤੂੰ ਮੇਰੀ ਧੀ, ਐ ਰਿਹਾ ਕਰ ਬਣ ਠਣ ਕੇ। ਠੀਕ ਹੈ ਮੰਮੀ, ਮੰਮੀ ਮੈਂ ਜਾਵਾਂ, ਲੇਟ ਹੋ ਰਹੀ ਸੀ। ਚੰਗਾ ਪੁੱਤ, ਟਾਈਮ ਨਾਲ ਆ ਜੀ, ਚੰਗਾ ਗੌਰ ਨਾਲ ਜਾਈ ਨਾਲੇ। ਸ਼ੁਕਰ ਹੈ ਅੱਜ ਮੈਂ ਵੀ ਮੇਰੀ ਧੀ ਖੁਸ਼ ਦੇਖੀ। ਹੇ ਪ੍ਰਮਾਤਮਾ ਮੇਰੀ ਧੀ ਐਸੇ ਲੋਟ ਖੁਸ਼ ਰੱਖੀ। ਹੈਲੋ, ਲੇਟ ਤਾਂ ਨਹੀਂ ਹੋ ਗਈ ਜੀ ਮੈਂ? ਉਹ ਨਹੀਂ ਜੀ, ਕੁੜੀ ਨੂੰ ਤਾਂ ਆਪੇ ਹੁੰਦੇ ਲੇਟ ਹੋਣਾ, ਕੋਈ ਗੱਲ ਨਹੀਂ ਛੱਡੋ। ਤੇ ਐਂ ਦੱਸੋ ਘਰੇ ਮੰਮੀ ਠੀਕ ਸੀ? ਹਾਂਜੀ ਹਾਂ ਮੰਮੀ ਠੀਕ ਸੀ। ਤੇ ਤੁਹਾਡੇ ਘਰੇ ਸਾਰੇ? ਆਪਣੇ ਘਰੇ ਕੀ ਨਹੀਂ ਹੋਣਾ ਜੀ, ਕੱਲਾ ਮੈਂ ਹੀ ਹਾਂ ਬਸ, ਉਹ ਤੁਹਾਡੇ ਸਾਹਮਣੇ ਖੜਿਆ। ਮਤਲਬ ਮੰਮੀ ਡੈਡੀ? ਮੰਮੀ ਡੈਡੀ ਜੀ
ਨਿੱਕੇ ਹੁੰਦੇ ਚੱਲ ਗਏ ਸੀਗੇ। ਸੋਰੀ, ਮਾਫ ਕਰਿਓ, ਮੈਂ ਗਲਤੀ ਨਾਲ ਪੁੱਛ ਬੈਠੀ, ਮੈਨੂੰ ਪਤਾ ਨਹੀਂ ਸੀ। ਕੋਈ ਗੱਲ ਨਹੀਂ ਜੀ, ਤੇ ਮੈਂ ਕਹਿੰਦਾ ਸੀਗਾ, ਤੁਸੀਂ ਸੋਚਿਆ ਹੈਗਾ ਜੋ ਮੈਂ ਤੁਹਾਨੂੰ ਗੱਲ ਕਹੀ ਸੀ? ਹਾਂ ਸੋਚਿਆ ਮੈਂ ਕਿ ਜ਼ਿੰਦਗੀ ਦੇ ਵਿੱਚ ਦੋਸਤ ਜ਼ਰੂਰੀ ਹੈ ਜਾਂ ਨਹੀਂ। ਹਾਂ, ਜ਼ਿੰਦਗੀ 'ਚ ਇੱਕ ਦੋਸਤ ਹੋਣਾ ਨਾ ਬਹੁਤ ਜ਼ਰੂਰੀ ਆ, ਅਤੇ ਉਹਦੇ ਕਰਕੇ ਮੈਂ ਸੋਚ ਲਿਆ ਵੀ ਮੈਂ ਤੁਹਾਨੂੰ ਇੱਕ ਆਪਦਾ ਬਹੁਤ ਬੈਸਟ ਫਰੈਂਡ ਬਣਾਉਣਾ ਚਾਹੁੰਦੀ ਹਾਂ, ਪੱਕਾ ਦੋਸਤ। ਬਣੋਗੇ ਤੁਸੀਂ ਮੇਰੇ ਦੋਸਤ? ਦੇਖੋ ਜੀ, ਹੁਣ ਪੱਕਾ ਦੋਸਤ ਤਾਂ ਮੈਂ ਬਣ ਹੀ ਗਿਆ, ਪਰ ਮੈਂ ਨਾ ਤੁਹਾਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਉਣਾ ਚਾਹੁੰਦਾ। ਮਤਲਬ? ਮੈਂ ਸਮਝੀ ਨਹੀਂ। ਮਤਲਬ ਜੀ, ਮੈਂ ਨਾ ਤੁਹਾਨੂੰ ਆਪਣੀ ਜ਼ਿੰਦਗੀ ਦਾ ਹਮਸਫ਼ਰ ਬਣਾਉਣਾ ਚਾਹੁੰਦਾ, ਬਣੂੰਗੇ ਨਾ? ਹਾਂ, ਕੀ ਗੱਲ ਕਰ ਰਹੇ ਹੋ, ਗੱਲ ਦੋਸਤੀ ਤੱਕ ਹੋਈ ਸੀ, ਹਮਸਫ਼ਰ ਤੱਕ ਨਹੀਂ। ਮੈਂ ਤੁਹਾਡਾ ਵਿਆਹ ਨਹੀਂ ਕਰਾ ਸਕਦੀ। ਕਿਉਂ, ਕੀ ਗੱਲ, ਮੈਂ ਸੋਹਣਾ ਨਹੀਂ ਗਾ? ਨਹੀਂ ਨਹੀਂ, ਉਹ ਗੱਲ ਨਹੀਂ ਹੈਗੀ। ਫਿਰ ਹੋਰ ਕੀ ਗੱਲ? ਤੁਸੀਂ ਤਾਂ ਬਹੁਤ ਇੱਕ ਚੰਗੇ ਇਨਸਾਨ ਹੋ, ਬਸ ਮੇਰੀ ਕਿਸਮਤ ਮਾੜੀ ਆ। ਕਿਉਂ, ਕਿਸਮਤ ਤੁਹਾਡੀ ਕਿਉਂ ਮਾੜੀ ਆ? ਕਿਸਮਤ ਤਾਂ ਮਾੜੀ ਮੇਰੀ ਆ, ਜਿਹੜੀ ਤੁਹਾਡੀ ਜੀ ਸੋਹਣੀ ਕੁੜੀ ਮੈਨੂੰ ਨਹੀਂ ਮਿਲੀ। ਇਹ ਸ਼ਕਲ ਦਾ ਕੀ ਕਰੋਗੇ ਜਦ ਕਿਸਮਤ ਹੀ ਨਹੀਂ ਵਧੀਆ? ਸ਼ਾਇਦ ਤੁਹਾਨੂੰ ਪਤਾ ਨਹੀਂ ਹੈਗਾ ਮੇਰੇ ਪਾਸਟ ਬਾਰੇ, ਮੇਰਾ ਪਹਿਲਾਂ 2 ਵਾਰੀ ਵਿਆਹ ਹੋ ਚੁੱਕਿਆ, ਤੇ ਮੇਰੇ ਘਰ ਵਾਲੇ ਹੁਣ ਇਹ ਦੁਨੀਆਂ 'ਚ ਨਹੀਂ ਹੈਗੇ। ਹਾਂ, ਇਹੀ ਕਾਰਨ ਆ ਜਿਹਦੇ ਕਰਕੇ ਨਾ ਮੈਂ ਵਿਆਹ ਨਹੀਂ ਕਰਾ ਸਕਦੀ। ਸ਼ਾਇਦ ਨਾ ਮੇਰੀ ਕਿਸਮਤ 'ਚ ਹੀ ਨਹੀਂ ਹੈਗਾ ਵਿਆਹ, ਲੋਕ ਤਾਂ ਮੈਨੂੰ ਕੀ ਤਾਨਾ ਦਿੰਦੇ ਨੇ, ਇਹ ਤਾਂ ਬੰਦੇ ਖਾਣੀ ਆ। ਮੈਂ ਨਹੀਂ ਚਾਹੁੰਦੀ ਵੀ ਤੁਹਾਡਾ ਬਹੁਤ ਵਧੀਆ ਦੋਸਤ ਮੈਂ ਗਵਾ ਬੈਠਾ, ਇਸ ਕਰਕੇ ਕਹਿੰਦੀ ਹਾਂ ਮੈਂ ਵਿਆਹ ਨਹੀਂ ਕਰਾ ਸਕਦੀ ਤੁਹਾਡੇ ਨਾਲ। ਹੋ ਜੀ, ਹਾਂ ਤੁਸੀਂ ਕਿਹੋ ਜਿਹੀ ਗੱਲਾਂ 'ਚ ਪੈ ਗਏ, ਇਹ ਤਾਂ ਨਾਲੇ ਸਾਰੀਆਂ ਵਹਿਮ ਭਰਮ ਦੀਆਂ ਗੱਲਾਂ ਨੇ, ਮੈਂ ਇਹਨਾਂ ਨੂੰ ਨਹੀਂ ਸੋਚਦਾ ਹੈਗਾ। ਤੁਸੀਂ ਨਹੀਂ ਸੋਚਦੇ ਪਰ ਮੈਂ ਸੋਚਦੀ ਹਾਂ, ਮਸਾਂ ਤਾਂ ਮੇਰੀ ਜ਼ਿੰਦਗੀ 'ਚ ਇੱਕ ਇਹੋ ਜਿਹਾ ਇਨਸਾਨ ਆਇਆ ਜਿਹੜਾ ਮੇਰਾ ਇੰਨਾ ਕਰਦਾ, ਮੈਂ ਉਹਨੂੰ ਖਾਣਾ ਨਹੀਂ ਚਾਹੁੰਦੀ। ਹੋ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ, ਮੈਂ ਤਾਂ ਤੁਹਾਨੂੰ ਆਪਣਾ ਹਿੱਸਾ ਬਣਾਉਣਾ ਚਾਹੁੰਦਾ ਜ਼ਿੰਦਗੀ ਦਾ, ਅਤੇ ਤੁਸੀਂ ਮਨਾ ਕਰਦੇ ਹੋ। ਮੈਨੂੰ ਲੱਗਦਾ ਹੁਣ ਮੈਂ ਇੱਥੋਂ ਚਲੀ ਜਾਵਾਂ, ਬਿਹਤਰ ਹੋਊਗਾ। ਨਹੀਂ, ਹੈਲੋ, ਮੇਰੀ ਗੱਲ ਤਾਂ ਸੁਣੋ ਜੀ, ਸਾਹਿਬਾ ਮੈਂ ਹੋਰ ਤਾਂ ਕੰਮ ਚੱਲ ਨਿਬੜ ਕੇ ਆਹ ਵੀ ਚੀਰ ਹੀ ਦੇਵਾਂ ਗੰਢੇ ਜੇ, ਇਹ ਵੀ ਨਿਬੇੜਦੇ ਹਾਂ। ਹੈਂ, ਇਹ ਕੀ ਗੱਲ ਹੋ ਗਈ, ਚੰਗੀ ਭਲੀ ਗਈ ਆ ਹੱਸਦੀ ਖੇਡਦੀ, ਇਹਨੂੰ ਕੀ ਹੋ ਗਿਆ, ਭੱਜ ਕੇ ਆ ਕੇ ਅੰਦਰ ਹੀ ਵੜ ਗਈ, ਦੇਖਾਂ ਭਲਾ। ਪੁੱਤ ਸੈਲਜਾ, ਪੁੱਤ ਸੈਲਜਾ, ਉੱਠ, ਕੀ ਗੱਲ ਹੋ ਗਈ, ਹੋਇਆ ਕੀ ਹੈ ਪੁੱਤ, ਦੱਸ ਤਾਂ ਦੇ। ਰੱਬ ਨੇ ਪਤਾ ਨੀ ਮੇਰੀ ਇੰਨੀ ਮਾੜੀ ਕਿਸਮਤ ਕਿਉਂ ਲਿਖੀ ਆ। ਪੁੱਤ ਕੁਛ ਦੱਸੇਂਗੀ ਕੀ ਹੋਇਆ? ਮਾਂ, ਜਿਹੜਾ ਤੈਨੂੰ ਉਸ ਦਿਨ ਘਰੇ ਨੀ ਛੱਡਣ ਆਇਆ ਸੀਗਾ ਮੁੰਡਾ, ਹਾਂ ਉਹਨੂੰ ਮੈਂ ਪਹਿਲਾਂ ਤੋਂ ਹੀ ਜਾਣਦੀ ਸੀ। ਪੁੱਤ ਉਹਦਾ ਮੁੰਡਾ ਹੀ ਬੜਾ ਸਿਆਣਾ ਹੈਗਾ, ਪੁੱਤ ਮੈਨੂੰ ਦੱਸ ਕੀ ਹੋਇਆ? ਮਾਂ, ਅੱਜ ਮੈਂ ਉਹਨੂੰ ਹੀ ਮਿਲਣ ਗਈ ਸੀਗੀ,
ਉਹ ਮੇਰੇ ਇੱਕ ਦੋਸਤ ਹੈ ਵਧੀਆ। ਅੱਛਾ। ਪਰ ਅੱਜ ਉਹ ਮੈਨੂੰ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਲੈ ਚੰਗੀ ਗੱਲ ਹੋਈ ਸਮਾਂ। ਪਰ ਮਾਂ ਮੈਨੂੰ ਪਤਾ ਨਾ ਮੇਰੀ ਕਿਸਮਤ ਕਿਹੋ ਜਿਹੀ ਆ। ਮਾਂ ਤੈਨੂੰ ਕਿਹੜਾ ਪਤਾ ਨਹੀਂ ਹੈਗਾ ਮੇਰੀ ਜ਼ਿੰਦਗੀ 'ਚ ਜੋ ਵੀ ਆਇਆ ਮੈਂ ਉਹਨੂੰ ਖੋ ਦਿੰਦੀ ਹਾਂ। ਮੈਂ ਨਹੀਂ ਚਾਹੁੰਦੀ ਮੈਂ ਉਹਨੂੰ ਵੀ ਖੋ ਬੈਠਾ। ਉਹ ਭੋਲੀਏ ਪੁੱਤ ਕੋਈ ਜ਼ਰੂਰੀ ਤਾਂ ਨਹੀਂ ਵੀ ਇਹੀ ਕੁਛ ਲਿਖਿਆ ਤੇਰੇ ਕਰਮਾਂ 'ਚ, ਕੁਛ ਚੰਗਾ ਵੀ ਹੋ ਸਕਦਾ। ਕੀ ਪਤਾ ਉਹਦੇ ਕਾਰਨ ਤੇਰੇ ਨਾਲ ਜਿਹੜੇ ਲਿਖੇ ਨੇ ਉਹੀ ਚੰਗੇ ਹੋਣ। ਪਰ ਪਹਿਲਾਂ ਦੋ ਵਾਰ ਵੀ ਤਾਂ ਹੋ ਚੁੱਕਿਆ ਵੀ ਜੇ ਇਸ ਵਾਰ ਵੀ ਹੋ ਗਿਆ ਮੈਂ ਬਰਦਾਸ਼ਤ ਨਹੀਂ ਕਰ ਸਕਣਾ। ਇਹ ਤਾਂ ਪਹਿਲੇ ਲੋਕਾਂ ਦੇ ਤਾਨੇ ਸੁਣਦੀ ਆ, ਇਹ ਤਾਂ ਬੰਦੇ ਖਾਣੀ ਆ। ਬਸ ਕਰ ਪੁੱਤ ਬਸ ਕਰ, ਇਹ ਗੱਲਾਂ ਛੱਡ ਦੇ, ਨਿਕਲ ਜਾ ਬਾਹਰ ਇਹ ਗੱਲਾਂ ਚੋਂ। ਕਿਉਂ ਨੀ ਖਹਿੜਾ ਛੱਡਦੀ ਉਸੇ ਪੁਰਾਣੀਆਂ ਗੱਲਾਂ ਦਾ? ਨਾਲੇ ਗੱਲ ਸੁਣ ਲੈ ਮੇਰੀ, ਪਰਮਾਤਮਾ ਜੋ ਕੁਛ ਕਰਦਾ ਚੰਗਾ ਕਰਦਾ। ਧੀਏ ਤੂੰ ਵੀ ਸਿਆਣੀ ਬਣ ਗਿਆ, ਸੋਚ ਲੈ ਕੁਛ ਵਧੀਆ। ਚੰਗੀ ਗੱਲ ਹੈ ਜੇ ਉਹ ਮੁੰਡਾ ਕਹਿੰਦਾ, ਨਾਲੇ ਉਹ ਜਿਹਾ ਮੁੰਡਾ ਆਪਾਂ ਨੂੰ ਕਦੋਂ ਮਿਲੂ? ਐਡੇ ਚੰਗੇ ਸੁਭਾਅ ਦਾ, ਦੇਖ ਉਹਦੇ ਕਾਰਨ ਤੇਰੀ ਮਾਂ ਬਚ ਗਈ, ਅੱਜ ਤੇਰੇ ਕੋਲ ਬੈਠੀ ਹੈ। ਮੈਨੂੰ ਇਕੱਲਾ ਛੱਡ ਦੇ, ਮੈਨੂੰ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ ਕੀ ਨਾ ਕਰਾਂ। ਮਾਂ ਚੱਲ ਇਕੱਲੀ ਤਾਂ ਮੈਂ ਛੱਡ ਦਿੰਦੀ ਹਾਂ, ਕੋਈ ਗੱਲ ਨਹੀਂ ਸੋਚ ਲੈ, ਪਰ ਕੁਛ ਚੰਗਾ ਸੋਚੀ ਪੁੱਤ। ਮਾੜੀ ਗੱਲ ਨਹੀਂ ਕਹੀ ਮੁੰਡੇ ਨੇ, ਸਿਆਣੀ ਗੱਲ ਕਹੀ ਹੈ ਤੈਨੂੰ। ਹੈਲੋ। ਹਾਂਜੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ। ਹਾਂਜੀ ਦੱਸੋ। ਤੁਸੀਂ ਮੈਨੂੰ ਕਿਹਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਹਾਂ, ਪਰ ਜੇ ਮੈਂ ਤੁਹਾਡੇ ਨਾਲ ਵਿਆਹ ਕਰਾ ਲਿਆ ਤੁਹਾਡੇ ਰਿਸ਼ਤੇਦਾਰ ਬੋਲਣਗੇ ਨਹੀਂ ਤੁਹਾਨੂੰ ਵੀ ਹਾਂ ਇਹਦੀ ਤਾਂ ਪਹਿਲਾਂ ਕੁੜੀ ਦੇ ਦੋ ਵਿਆਹ ਹੋ ਚੁੱਕੇ ਸੀ? ਕਿੱਦਾਂ ਦੀ ਗੱਲਾਂ ਕਰਦੇ ਹੋ, ਮੈਨੂੰ ਸਾਡੇ ਆਪਣੇ ਰਿਸ਼ਤੇਦਾਰਾਂ ਬਾਰੇ ਕੋਈ ਪਰਵਾਹ ਨਹੀਂ ਹੈਗੀ, ਸਿਰਫ ਮੈਂ ਤਾਂ ਤੁਹਾਨੂੰ ਪਾਉਣਾ ਚਾਹੁੰਦਾ। ਪਰ ਦੇਖੋ ਜੀ ਆਹ ਪਰਪੁਰ ਨਾ ਮੈਨੂੰ ਇਹਨਾਂ ਨਾਲ ਕੋਈ ਗੱਲਾਂ ਨਾਲ ਕੋਈ ਮਤਲਬ ਨਹੀਂ ਹੈਗਾ, ਬਸ ਮੈਂ ਤਾਂ ਨਾ ਤੁਹਾਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੁੰਦਾ। ਜਿੰਨੇ ਵੀ ਮੈਨੂੰ ਜ਼ਿੰਦਗੀ ਦੇ ਸਾਹ ਮਿਲੇ ਨੇ ਨਾ ਬਸ ਉਹ ਤੁਹਾਡੇ ਨਾਲ ਗੁਜ਼ਾਰਨੇ ਚਾਹੁੰਦਾ। ਦੱਸੋ ਮੈਂ ਤਿਆਰ ਹਾਂ ਤੁਹਾਡੇ ਨਾਲ ਵਿਆਹ ਕਰਾਉਣ ਨੂੰ।